वक्त हमारे साथ गोल्डी ब्राड मौजूद हैं। 29 मई 2022 को सिद्धू मूसेवाला को मानसा में कत्ल कर दिया गया, उनकी हत्याकांड की गई और इस कत्लकांड के कुछ ही घंटे बाद इस पूरे के पूरे हत्याकांड की जिम्मेवारी गोल्डी ब्राड ने ली, जो कि कनाडा बेस्ड हैं। गोल्डी ब्राड की सारी जानकारी मैं आपको पहले ही अपने यूट्यूब चैनल पर दे चुका हूँ। गोल्डी ब्राड इस वक्त मेरे साथ एक बार फिर फ़ोन लाइन पे जुड़े हैं, व्हाट्सएप कॉल के ज़रिए हम जुड़े हैं। गोल्डी ब्राड, मैं आपसे ये जानना चाहता हूँ, बहुत से लोग ये सवाल पूछना चाह रहे हैं कि इस हत्याकांड को अंजाम देने का मकसद क्या था, क्योंकि सुपारी किलिंग है, म्यूज़िक इंडस्ट्री की मुकाबलेबाजी के चलते कुछ लोगों ने गैंगस्टरों का इस्तेमाल करके, लॉरेंस बिश्नोई गैंग का, गोल्डी ब्राड का इस्तेमाल करके इस हत्या को अंजाम दिलवाया हो सकता है, ये अंदर की बातें हैं। तो आप इसके बारे में क्या कहना चाहेंगे? थोड़ी सी आवाज कटी आपकी, कुछ गलतियां कर बैठे हैं। गोल्डी, मैं आपसे ये जानना चाहता हूँ कि सिद्धू मूसेवाला को विक्की मिडुखेड़ा से डायरेक्टली लिंक कैसे किया जा सकता है? एक मैनेजर था, वो भी कथित मैनेजर था, जिसका नाम था शगुनप्रीत। शगुनप्रीत का इन्वॉल्वमेंट विक्की मिडुखेड़ा मर्डर केस में एक इंटेलिजेंस का इनपुट था, जो कि दिल्ली पुलिस के माध्यम से पंजाब पुलिस से शेयर किया गया। इस मामले में पूछताछ भी चल रही थी, लेकिन उस इंटेलिजेंस इनपुट के अप्रैल के पहले हफ्ते में शेयर करने के तकरीबन 60 दिन के अंदर अंदर आपने सिद्धू मूसेवाला को कत्ल कर दिया उसी केस में, इसकी क्या जस्टिफिकेशन है? चलिए चलिए गोल्डी, बताइए बताइए कारण बताइए। जी
गोल्डी, मेरी समझ में ये नहीं आ पा रहा है कि आप सिद्धू मूसेवाला को विक्की मिड्डू खेड़ा के मर्डर केस से कैसे लिंक कर रहे हैं, क्योंकि अगर उसके लिए शगुन प्रीत की भूमिका थी तो शगुन प्रीत को विक्की ये सिद्धू मूसेवाला ने इसकी इंस्ट्रक्शन दी या इनके इशारे पे सब कुछ हुआ, इस चीज़ को हम स्थापित कैसे कर सकते हैं? आपने क्या सिर्फ शक के बेस पे सिद्धू मूसेवाला को कत्ल कर दिया? ਬਠਿੰਡੇ ਮਨਪ੍ਰੀਤ ਛੱਲਾ ਤੇ ਮਨਪ੍ਰੀਤ ਵਿੱਕੀ ਦੋ ਬੰਦੇ ਮਾਰੇ ਸੀ ਜਿਹੜੇ ਭੋਗ ਤੇ ਸਮਾਗਮ ਦੇ ਮਾਰੇ ਸੀ, ਜੋ ਕਿ ਸ਼ਾਇਦ ਕੁਲਵੀਰ ਨਰੂਆਣਾ ਦੇ ਗੈਂਗ ਦੇ ਸੀ। ਤੁਸੀਂ ਕਹਿਣਾ ਕੀ ਚਾਹ ਰਹੇ ਹੋ? ਤੁਸੀਂ ਕਹਿਣਾ ਚਾਹ ਰਹੇ ਹੋ ਕਿ ਜਿਹੜੇ ਦੋ ਲੜਕੇ ਮਨਪ੍ਰੀਤ ਛੱਲਾ, ਸੋਰੀ ਮੇਰਾ ਕੁਐਸਚਨ ਸੁਣ ਲਓ, ਮਨਪ੍ਰੀਤ ਛੱਲਾ ਅਤੇ ਮਨਪ੍ਰੀਤ ਵਿੱਕੀ ਦੋ ਬੰਦੇ ਮਾਰੇ ਜਾਂਦੇ ਨੇ, ਇਹਨਾਂ ਨੂੰ ਮਾਰਨ ਵਾਲੇ ਤਾਂ ਲਾਰੈਂਸ ਗੈਂਗ ਦੇ ਹੀ ਸੀਗੇ, ਤੁਹਾਡੇ ਬੰਦੇ ਸੀਗੇ? ਸਾਡੇ ਬੰਦੇ ਥੋੜ੍ਹੀ ਸੀ,
सॉरी हाँ ठीक है ठीक है सॉरी विकास माले जी राइट राइट एग्रीड एग्रीड लुधियाने वाला जो मर्डर सो कॉल्ड मर्डर कह रहे हो कि जी इन्हें मतलब लिया मतलब ये पागो माजर वाले मुंडे ने अपने सिर लिया मर्डर सेड़ा मुंडा सी ते तुसी किवें कह सकते हो सिद्धू मूसेवाला रोल सी जरा तुसी अपने एंटी जेड़े तुसी जेड़े तुसी लेकिन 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 गोल्डी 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 जेड़ियां फुटेजेस गोल्डी जेड़ी फुटेजेस मेरे को जो मेरे को जानकारी सी सुनो सुनो चलो मैं दोबारा आना विक्की मिडू खेड़ा हूँ मेरा सवाल बड़ा महत्वपूर्ण है तो जवाब मैं थोड़े तो ईमानदारी चाहाँगा विक्की मिडू खेड़ा का मर्डर हों अगस्त 7, 2021 ठीक है आज तो तकरीबन शायद 10-11 महीने हो सकता है 10 महीने हो उस तो बाद इन्वेस्टिगेशन चल रही है शूटर फड़े नहीं जाते लेकिन अप्रैल के पहले हफ्ते दे विच पहली लीड मिलती है जो दिल्ली पुलिस इनपुट शेयर करती है जो कि अबाउट शगनप्रीत सी लेकिन हुण जिहड़ी पुलिस की इन्वेस्टिगेशन चल रही है वह कहिंदे भी सिद्धू मूसेवाले की रैकी सितंबर 2021 तो शुरू हुई वह एक्टिव केस से भी जनवरी तो बाद रैकी होर तेज हो गई तुम कह रहे हो सुनो मेरा सवाल सुनो तुसी कह रहे हो तुसी ये कह रहे हो कि तुसी ओनू जद कार्रवाई नहीं हुई तुसी पहला भी मैंने गल कही भी विक्की मिडू खेड़ा के मर्डर केस के ईमानदार तरीके नाल पुलिस ने पड़ताल नहीं की ता करके सानू सिद्धू मूसेवाला मारना पिया लेकिन तुसी लोग तो जनवरी तो या सितंबर 2021 तो रैकियां कर रहे सी सो ये गल किवें स्थापित होंदी है तुसी लोग तो पहला उसनू मारना चाह रहे सी मैं रिंदे का कभी इंटरव्यू नहीं किया मैं लंडे हरीके का इंटरव्यू किया मैं रिंदे का कभी इंटरव्यू नहीं किया
ਐਸਐਮਐਸ ਲਵਾਇਆ ਸੀ ਤੇ ਕਾਨਫਰੈਂਸ 'ਚ ਕਾਲ ਪਾ ਕੇ ਗੱਲ ਕੀਤੀ ਸੀ ਵੀ ਜੋ ਗੱਲਾਂ ਹੋਈਆਂ ਮਾਫ਼ ਕਰੋ, ਵੀ ਅੱਜ ਤੋਂ ਬਾਅਦ ਕੋਈ ਗਲਤੀ ਨਹੀਂ ਹੁੰਦੀ ਵੀਰ, ਮੈਂ ਘਰ ਜਾਂਦਾ ਇਕੱਲਾ ਇਕੱਲਾ ਮੁੰਡਾ। ਗੋਲਡੀ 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 ਮੇਰੀ ਇੱਕ ਬੇਨਤੀ ਹੈ ਗੋਲਡੀ, ਮੈਂ ਤੁਹਾਨੂੰ ਸਾਰੀ सॉरी सॉरी गोल्डी गोल्डी मेरी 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 होल्ड करो होल्ड करो होल्ड करो होल्ड करो होल्ड करो गोल्डी गोल्डी मेरी थोड़ा एक बेनती है। देखो सिद्धू मूसेवाला इस वक्त इस दुनिया च नहीं है, तुसी भी इस संसार दे विचो, मैं भी संसार दे विच हैं। कोई भी बंदा जिहड़ा मर चुका है आपां उहदे बारे कोई भी गलत गल नहीं करनी, ना सुननी है ना करनी है। मेरी बेनती थोनू यही है भी जो गल करियो भावें तुसी चार चीज़ां मैनू ना दसो ये चल जूगा, लेकिन झूठ ना बोलियो। नहीं लेकिन मेरा मैं वो तो मान गया, वो मैं थोड़ी गल मानता है, नहीं उन्हें क्लैरिफिकेशन मेरा सवाल दोबारा आ गया, मेरा सवाल दोबारा ये आ गया कि जो अप्रैल के पहले हफ्ते दे विच एक क्लीयर हुंदा है कि भी दिल्ली पुलिस की इनपुट आती है कि विक्की मिडू खेड़ा मर्डर केस दे विच
ਸ਼ਗਨ ਪ੍ਰੀਤ ਦਾ ਨਾਂ ਆ ਰਿਹਾ, ਲੇਕਿਨ ਤੁਹਾਡੀ ਰੈਕੀ ਜਨਵਰੀ ਤੋਂ ਅਤੇ ਸਤੰਬਰ ਤੋਂ ਕਿਉਂ ਚੱਲ ਰਹੀ ਸੀ? ਇਟ ਮੀਨਸ ਤੁਸੀਂ ਉਹਨੂੰ ਪਹਿਲਾਂ ਮਾਰਨਾ ਚਾਹੁੰਦੇ ਸੀ ਅਤੇ ਵਿੱਕੀ ਮਿੱਡੂ ਖੇੜਾ ਨੂੰ ਮਾਰਨ ਦਾ ਤੁਸੀਂ ਬਹਾਨਾ ਬਣਾ ਰਹੇ ਹੋ? ਗੋਲਡੀ, ਮੈਂ ਤੁਹਾਨੂੰ ਵੀ ਜਾਣਦਾ, ਮੈਂ ਲੱਕੀ ਪਟਿਆਲ ਨੂੰ ਵੀ ਜਾਣਦਾ, ਮੈਨੂੰ ਇਹ ਦੱਸੋ ਵੀ ਤੁਹਾਡਾ ਰੇੜਕਾ ਲੱਕੀ ਪਟਿਆਲ ਅਤੇ ਬੰਬੀਹਾ ਗੈਂਗ ਦੇ ਨਾਲ ਸੀ, ਤੁਹਾਡੀ ਝਗੜਾ ਉਹਦੇ ਨਾਲ ਸੀ, ਤੁਸੀਂ ਜੇ ਉਹਨਾਂ ਦਾ ਨੁਕਸਾਨ ਕਰਨਾ ਉਹਨਾਂ ਦੇ, ਉਹ ਸੁਣੋ, ਨਹੀਂ ਨਹੀਂ ਤੁਸੀਂ ਤੁਸੀਂ ਉਹਨਾਂ ਦਾ ਸੋਨੂ ਦੇ ਪੈਟਰੋਲ ਦਾ, ਸੋਨੂ ਦੇ ਪੈਟਰੋਲ ਦਾ ਤੁਸੀਂ ਕਹਿ ਰਹੇ ਹੋ ਨਾ? ਇਹਨਾਂ ਚੀਜ਼ਾਂ ਤੋਂ ਲੱਗ ਕੇ ਇਹਨੇ ਆਪਦੇ ਪੈਰ 'ਤੇ ਆਪ ਘੁਆਰੀ ਮਾਰੀ ਹੈ ਜਿੱਦੇ ਵਿੱਕੀ ਵਾਲਾ ਕੰਮ ਹੋਇਆ। ਠੀਕ
लेकिन चलो मैं ये जानना चाहना कि थोड़ा रौला बंबीहा गैंग नाल है, लक्की पटियाल नाल है, इन्हां दे बंदे सुखप्रीत बुड्ढा, दिलप्रीत बाबा, अमनाथ जैतो या होर 15 गैंगस्टर्स है ने। हुण रौला ये पै रहा है भी मैं तो पिछले 6 साल 7 साल हो गए देखदे नूं, तुसीं लोग सारे सॉफ्ट टारगेट, चाहे विक्की मिड्डू खेड़ा, संदीप नंगलंबिया, सिद्धू मूसेवाला, ये सारे के सारे सॉफ्ट टारगेट सके, जिहड़े लोग वाइट के बेचारे अपना काम काज कर रहे हैं, तुसीं उन्हां नूं निशाना बना रहे हो, तुसीं गैंगस्टरां ते एक दूसरे ते हमला नहीं कर पा रहे हो, तुसीं आम मुंडिया नूं मारी जा रहे हो, या कोई सिंगर हो गया, कोई कलाकार हो गया, कोई कबड्डी खिडारी हो गया, ये तो गलत गलत गल है ना। नहीं पर सिद्धू मूसेवाला ने तो नहीं ना, देखो गोल्डी जी, गोल्डी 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 गोल्डी, लेकिन सिद्धू मूसेवाला की तो कोई घटना डायरेक्टली लिंक नहीं ना हो पा रही, थोड़ा शक है ना, ये थोड़ा लेकिन तुसी टाइम तो दो ना, नहीं तुसी टाइम नहीं दिता, तुसी टाइम नहीं, तुसी टाइम नहीं दिता, अप्रैल दे पहले महीने च इन्वेस्टिगेशन होंदी है, 29 मई नूं तुसी जाके उन्हूं सिद्धू मूसेवाले नूं कतल करता, तुसी मतलब 2 महीने की होंदे इन्वेस्टिगेशन लई, तो तुहानूं टाइम दे सकदे सी, उन्हूं 6 महीने दे सकदे सी, साल दे सकदे सी। ठीक है ना, सानू
ਦੱਸ ਹੀ ਦਿਓ। ਇੱਕ ਵਾਰ ਜਿਹੜੀ ਮੇਰੀ ਪਹਿਲੀ ਹਫ਼ਤੇ ਨਾਲ ਗੱਲਬਾਤ ਹੋਈ ਸੀ, ਤੁਸੀਂ ਇਹ ਵੀ ਕਿਹਾ ਸੀ ਵੀ ਇਹ ਪੁਸ਼ਤ ਪਨਾਈ ਕਰਦਾ ਸੀ, ਸੁਖਪ੍ਰੀਤ ਬੁੱਢੇ ਦੇ ਨਾਲ ਲਿੰਕ ਸੀ, ਉਹਦਾ ਖਰਚਾ ਪਾਣੀ ਕਰਦਾ ਸੀ, ਭਾਗੋ ਮਾਜਰੇ ਦਾ ਜਿਹੜਾ ਪੂਰਾ ਦਾ ਪੂਰਾ ਸਮਾਗਮ ਸੀਗਾ ਉਹਦੇ 'ਚ ਜਿਹੜਾ 59-11 ਮਿਲਿਆ ਸੀਗਾ, ਉਹ ਸਾਰੀ ਗੱਲਾਂ ਪਤਾ ਤੁਹਾਡਾ ਸ਼ੱਕ ਸੀ, ਤੁਹਾਨੂੰ ਸਿਰਫ ਡਾਊਟ ਸੀ, ਅਤੇ ਉਹ ਸਾਰੀ ਦੀ ਸਾਰੀ ਚੀਜ਼ਾਂ ਨੂੰ ਤੁਸੀਂ ਇਕੱਠਾ ਕਰਕੇ ਸ਼ੱਕ ਦੇ ਆਧਾਰ 'ਤੇ ਵੀ ਤਾਂ ਤੁਸੀਂ ਗਲਤ ਕਾਰਵਾਈ ਕਰ ਸਕਦੇ ਹੋ। ਸੁਦਾਗਰ ਵਾਲੀ ਇਹ ਦੱਸੋ ਹੁਣ ਮੈਂ ਦੁਬਾਰਾ ਮੈਂ ਤਾਂ ਰਿਪੋਰਟ ਕੀਤਾ ਉਹ ਸਾਰੀ ਚੀਜ਼ਾਂ ਮੁਖਤਾਰ ਅੰਸਾਰੀ ਨੂੰ ਕੀ ਹਾਂ ਕੀ ਫੇਵਰ ਮਿਲੀ ਆ ਮੁਖਤਾਰ ਅੰਸਾਰੀ ਨੂੰ ਨਹੀਂ ਤੇ ਮੁਖਤਾਰ ਅੰਸਾਰੀ ਨਾਲ ਇਹਦਾ ਕੀ ਲਿੰਕ ਸੀ ਸਿੱਧੂ ਮੂਸੇਵਾਲੇ ਦਾ ਬੈਠਾ ਸੀ ਉੱਥੇ
ਕੋਈ ਗੱਲ ਹੈ ਉੱਥੇ ਬੈਠੇ ਬੰਦੇ ਨੇ ਸੁਣੀ ਹੈ, ਮੁਖਤਾਰ ਅੰਸਾਰੀ ਨੇ ਸਿੱਧੂ ਦੇ ਖਾਪੂ ਮਾਰ ਕੇ ਕਿਹਾ ਵੀ ਜੀ ਤੁਸੀਂ ਬਣਾ ਦਿਆਂਗੇ ਐਮ ਪੀ ਚੰਦ ਭਾਣ ਪੰਜਾਬ ਦਾ, ਏਦਾਂ ਨੀ ਫਿਰ ਇਹ ਜਦੋਂ ਮਾਰਦਾ ਰੱਬ ਮਰਜ਼ੀ ਮਾਰਦਾ ਜੀ, ਇਹਨੂੰ ਦੁਨੀਆਂ ਦਾ ਸਭ ਕੁਛ ਦਿੱਤਾ ਸੀ ਰੱਬ ਨੇ, ਪਰ ਇਹ ਜੋ ਗਾਣਿਆਂ ਚ ਆਪਦਾ ਕਰੈਕਟਰ ਕਰੀ ਬੈਠਾ ਸੀ ਨਾ ਜੀ ਇਮੈਜੀਨੇਸ਼ਨ, ਉਹਨੂੰ ਅਸਲ ਚ ਕਰਨਾ ਚਾਹੁੰਦਾ ਸੀ ਵੀ ਮੈਂ ਅਸਲ ਜ਼ਿੰਦਗੀ ਚ ਵੀ ਉਹ ਜਿਹਾ ਬਣ ਜਾ ਜੋ ਮੈਂ ਗਾਣਿਆਂ ਚ ਬਣ ਗਿਆ, ਠੀਕ ਹੈ ਜੀ, ਉਹੀ ਇਹਦਾ ਕਸੂਰ ਰਿਹਾ ਬਸ, ਗੋਲਡੀ ਜੀ ਮੈਂ ਤੁਹਾਡੇ ਤੋਂ ਇਹ ਜ਼ਰੂਰ ਜਾਣਨਾ ਚਾਹਾਂਗਾ ਵੀ ਤੁਸੀਂ ਮਤਲਬ ਇੱਕ ਐਡਾ ਵੱਡਾ ਸਿਤਾਰਾ ਮਾਰਤਾ, ਉਹਨੂੰ ਵਾਰਨਿੰਗ ਦਿੱਤੀ ਜਾ ਸਕਦੀ ਸੀ। ਦੇਖੋ ਪਰਮੀਸ਼ ਵਰਮਾ ਦੇ ਕੇਸ ਦੇ ਵਿੱਚ, ਕਰਨ ਔਜਲਾ ਦੇ ਕੇਸ ਦੇ ਵਿੱਚ, ਹੋਰ 15 ਬੰਦਿਆਂ ਦੇ ਕੇਸ ਦੇ ਵਿੱਚ ਧਮਕੀਆਂ ਦਿੱਤੀਆਂ ਗਈਆਂ, ਵਾਰਨਿੰਗਸ ਦਿੱਤੀਆਂ ਗਈਆਂ, ਕਿਸੇ 'ਤੇ ਤੁਸੀਂ ਦੁਕਾਨ ਦੇ ਬਾਹਰ ਘਰ ਦੇ ਬਾਹਰ ਗੋਲੀ ਚਲਾ ਦਿੰਦੇ ਹੋ, ਤੁਸੀਂ ਉਹਨੂੰ ਵਾਰਨ ਕਰ ਦਿੰਦੇ ਹੋ, ਲੇਕਿਨ ਇਸ ਕੇਸ ਦੇ ਵਿੱਚ ਵਾਰਨਿੰਗ ਕਿਉਂ ਨਹੀਂ ਸੀ, ਇਹ ਸਿੱਧਾ ਡਾਇਰੈਕਟ ਹਮਲਾ ਕਿਉਂ ਸੀ? ਅੱਛਾ ਇੱਥੇ ਮੈਨੂੰ ਇੱਕ ਗੱਲ ਦੱਸੋ ਵੀ ਐਡਾ ਗੋਲਡੀ ਗੋਲਡੀ ਇਹ ਕਿਸੇ
ਜਿਹਦੇ ਦਬਾਅ ਹੀ ਨਹੀਂ ਆਇਆ। ਫਿਰ ਗੱਲ ਨੂੰ ਉਹ ਅਸੀਂ ਤਾਂ ਮੰਨਦੇ ਰਿਤੇਸ਼ ਜੀ, ਜੇ ਇਹ ਕਿਸੇ ਵੀ ਨਾਲ ਕਿਸੇ ਕਿਸੇ ਧੜੇ ਨਾਲ ਨਹੀਂ ਚੱਲ ਰਿਹਾ, ਇਹਦੀ ਕਿਸੇ ਨਾਲ ਨਹੀਂ ਦੁਕਾਨਦੀ, ਬੰਦਾ ਸਿਰਫ ਆਪਦੇ ਕੰਮ ਨਾਲ ਮਤਲਬ ਰੱਖ ਰਿਹਾ, ਕਿਸੇ ਨਾਲ ਵੀ ਗਲਤ ਬੰਦੇ ਨਾਲ ਗੱਲ ਨਹੀਂ ਕਰ ਰਿਹਾ। ਚਲੋ ਮੈਨੂੰ ਇਹ ਚੀਜ਼ ਦੱਸੋ, ਨਹੀਂ ਮੈਂ ਚਲੋ ਗੋਲਡੀ ਮੈਨੂੰ ਇੱਕ ਚੀਜ਼ ਦੱਸੋ, ਪੈਂਟਾ ਮਰਡਰ ਕੇਸ, ਪੈਂਟਾ ਦਾ ਮਰਡਰ ਜਿਹੜਾ 2 ਅਪ੍ਰੈਲ ਨੂੰ ਹੋਇਆ ਹੈ, ਉਹ ਲਾਰੈਂਸ ਗੈਂਗ ਨੇ ਤੁਸੀਂ ਕਰਵਾਇਆ ਹੈ। ਮਨਪ੍ਰੀਤ ਮਾਨੂ ਮੇਨ ਸ਼ੂਟਰ ਸੀ, ਉਹਦਾ ਹੀ ਨਾਂ ਇਸ ਸ਼ੂਟਿੰਗ ਦੇ ਵਿੱਚ ਵੀ ਆ ਰਿਹਾ ਵੀ ਸਿੱਧੂ ਮੂਸੇਵਾਲਾ ਨੂੰ ਉਹਨੇ ਮਰਵਾਇਆ, ਮੇਨ ਸ਼ੂਟਰ ਸੀ ਉਹ। ਸੋ ਤੁਸੀਂ ਇੰਨਾ ਤਾਂ ਦੱਸ ਸਕਦੇ ਹੋ ਵੀ ਤੁਹਾਡੇ ਸ਼ੂਟਰ ਕੌਣ ਸੀ, ਹਥਿਆਰ ਕਿਹੜੇ ਸੀ? ਤੁਸੀਂ ਮੈਨੂੰ AK-47 ਕਹਿ ਰਹੇ ਹੋ, ਪੁਲਿਸ ਕਹਿ ਰਹੀ AN-94 ਸੀ। ਚਲੋ ਤੁਸੀਂ ਦੱਸਣਾ ਚਾਹ ਰਹੇ ਹੋ ਲਾਰੈਂਸ, ਲਾਰੈਂਸ ਬਾਰੇ ਦੱਸੋ ਗੋਲਡੀ। ਗੋਲਡੀ ਚਲੋ ਇੱਕ ਸਵਾਲ ਮੇਰਾ ਹੋਰ ਹੈ ਵੀ ਜੇ ਪੰਜਾਬ ਸਰਕਾਰ ਨੇ, ਨਹੀਂ ਸੁਣੋ ਸੁਣੋ, ਪੁਲਿਸ ਨੇ ਮਨਪ੍ਰੀਤ ਮਾਨੂ ਦਾ ਭਰਾ ਜੀ ਪੈਂਟਿਵ ਮਰਡਰ ਕੇਸ ਤੋਂ ਬਾਅਦ ਮਨਪ੍ਰੀਤ ਮਾਨੂ ਦੇ ਭਰਾ ਨੂੰ ਮੱਖਣ ਨੂੰ ਉਹਦੀ ਭੂਆ ਦਾ ਮੁੰਡਾ ਜਿਹੜਾ ਕਿ ਉਹਦੇ ਨਾਲ ਵਰਤਦਾ ਸੀ, ਮਾਨੂ ਇੱਕ ਆਮ ਘਰ ਪਰਿਵਾਰ ਸਾਹਮਣੇ ਵਾਲਾ ਦਿਹਾੜੀਦਾਰ ਬੰਦਾ ਸੀ, ਬਹੁਤ ਗਰੀਬ ਬਿਲੋਂਗ ਕਰਦਾ ਮੁੰਡਾ, ਗੁੱਸੇ ਬੈਠਦਾ, ਠੀਕ ਹੈ ਜੀ। ਤੇ ਉਹਦੇ ਭਰਾ ਨੂੰ ਘਰੋਂ ਚੱਕ ਕੇ ਲੈ ਗਏ ਜੀ, ਉਹਨੂੰ ਇੰਨਾ ਕੁੱਟਿਆ, ਪਤਾ ਨੀ ਕੀ ਹੁਣ ਪੈਸੇ ਮੰਗਦੇ ਸੀ ਜਾਂ ਇਹਦਾ ਕੁਛ ਪੁੱਛਦੇ ਸੀ, ਇੰਨਾ ਕੁੱਟਿਆ ਵੀ ਉਹ ਮਰ ਗਿਆ ਜੀ ਉੱਥੇ, ਠੀਕ ਹੈ। ਇਹਨਾਂ ਨੇ 3-4 ਦਿਨ ਉਹਨੂੰ ਫਰਿੱਜ ਜੀ ਲਾਈ ਰੱਖਿਆ ਉੱਥੇ ਜੀ, ਠੀਕ ਹੈ। ਕੋਈ ਹਸਪਤਾਲ ਚ ਕੋਈ ਬੰਦੇ ਕੰਮ ਕਰਦੇ ਸੀ, ਉਹਨਾਂ ਨੇ ਇਹ ਗੱਲ ਦੱਸੀ ਉੱਥੇ ਜਦੋਂ ਬੋਡੀ ਲੈਣ ਗਏ ਵੀ ਇਹ ਤਾਂ ਇੱਥੇ 4 ਦਿਨਾਂ ਦਾ ਮਰਿਆ ਪਿਆ ਸੀ। ਇਹਨਾਂ ਨੇ ਉਹਦੇ ਘਰ ਦੇ, ਉਹ ਇਕੱਲਾ ਇਕੱਲਾ ਪੁੱਤ ਸੀ ਘਰਦਿਆਂ ਦਾ, ਉਹਦੇ ਬਜ਼ੁਰਗ ਮਾਂ ਪਿਓ ਸੀ, ਉਹਨਾਂ ਦੇ ਦਬਾਅ ਪਾ ਕੇ ਉਹਨਾਂ ਨੂੰ ਕਿੱਕਰ ਸਿੰਘ ਨੇ ਅਸਰ ਚੋਣੇ ਚੋਣੇ ਪੰਮੇ ਨੇ ਜਿਹਦੇ ਭਰਾ ਘਰੋਂ ਨਜਾਇਜ਼ ਚੱਕ ਕੇ ਮਾਰਦਾ, ਜਿਹਦਾ ਕੇਸ ਵੀ ਨੀ ਬਣਿਆ ਪੁਲਿਸ ਤੇ। ਇੱਕ ਛੋਟੀ ਜਿਹੀ ਪ੍ਰੈਸ ਕਾਨਫਰੰਸ ਤੋਂ ਛੋਟੀ ਜਿਹੀ ਨਿਊਜ਼ ਆਈ ਵੀ ਬੰਦੇ ਨੇ ਜੀ ਰਿਮਾਂਡ ਤੇ ਸੁਸਾਈਡ ਕਰ ਲਈ, ਜਿਹੜੇ ਬੰਦੇ ਨੇ ਜ਼ਿੰਦਗੀ ਚ ਕਦੇ ਕਹਿੰਦੇ ਥੱਪੜ ਵੀ ਨੀ ਮਾਰਿਆ, ਜੇ ਉਹਦੇ ਮਾਮੇ ਦੇ ਮੁੰਡੇ ਨੇ ਕ੍ਰਾਈਮ ਕੀਤਾ ਉਹਦਾ ਕੀ ਮਤਲਬ, ਉਹਦਾ ਇਹਦੇ ਨਾਲ ਕੀ ਮਤਲਬ ਹੈ? ਹੁਣ ਪੁਲਿਸ ਸਾਡੇ ਯਾਰਾਂ ਦੋਸਤਾਂ ਦੀਆਂ ਸਾਡੇ ਨਾਲ ਦੇ ਭਰਾਵਾਂ ਦੀਆਂ ਭੈਣਾਂ ਨੂੰ ਘਰੋਂ ਚੱਕ ਕੇ ਲੈ ਕੇ ਜਾਈ ਹੁੰਦੀ ਹੈ, ਫਿਰ ਉਹ ਤੁਸੀਂ ਅੱਤਵਾਦੀ ਬਣਾਉਣਾ ਚਾਹੁੰਦੇ ਹੋ? ਗੈਂਗਸਟਰ ਤਾਂ ਤੁਸੀਂ ਬਣਾ ਹੀ ਦਿੱਤਾ ਸਾਨੂੰ ਹੁਣ ਤੱਕ, ਜੇ ਸਿਸਟਮ ਚੰਗਾ ਹੁੰਦਾ ਰਿਤੇ ਸੀ, ਤੁਸੀਂ ਮੇਰੀ ਗੱਲ ਕਰ ਲਓ, ਜੇ ਮੇਰੇ ਭਰਾ ਦੇ ਕੇਸ 'ਚ ਪੁਲਿਸ ਨੇ ਆਪਦਾ ਫਰਜ਼ ਨਿਭਾਇਆ ਹੁੰਦਾ, ਕੋਈ ਸ਼ੂਟਰ ਫੜੇ ਹੁੰਦੇ, ਸਾਡੇ ਘਰਦਿਆਂ ਨੂੰ ਗਵਾਹ ਪਾਇਆ ਹੁੰਦਾ, ਸਾਨੂੰ ਵੀ ਕੋਈ ਆਸ ਉਮੀਦ ਹੁੰਦੀ ਵੀ ਯਾਰ ਕਿਤੇ ਨਾ ਕਿਤੇ ਜਾ ਕੇ ਸਾਨੂੰ ਜਸਟਿਸ ਮਿਲੂਗਾ, ਪਰ ਸਾਨੂੰ ਕਿਤੇ ਪਹਿਲੇ ਜਦੋਂ ਉਮੀਦ ਨਹੀਂ ਆਏਗੀ, ਫਿਰ ਅਸੀਂ ਆਪ ਵੀ ਹਥਿਆਰ ਚੱਕਾਂਗੇ, ਹੋਰ ਅਸੀਂ ਕੀ ਕਰਾਂਗੇ? ਜਦੋਂ ਤੱਕ ਮੇਰਾ ਭਰਾ 2020 ਤੱਕ ਮਰਿਆ, ਉਹ ਤੋਂ ਪਹਿਲਾਂ ਮੈਨੂੰ ਕੋਈ ਬੰਦਾ ਕਹਿ ਦੇ ਮੇਰੇ ਦੇਸ਼ 'ਚ ਮੈਂ ਕੋਈ ਗਲਤ ਕੰਮ ਕਰਾਇਆ ਹੋਵੇ ਜਾਂ ਮੈਂ ਕਿਸੇ ਤੋਂ ਫਰੌਤੀ ਮੰਗੀ ਹੋਵੇ, ਠੀਕ ਹੈ ਜੀ।
ਗੋਲਡੀ, ਮੈਨੂੰ ਇਹ ਦੱਸੋ ਵੀ ਲਾਰੈਂਸ ਬਿਸ਼ਨੋਈ ਨੂੰ ਚੱਕਿਆ, ਉਹਦੇ ਵਕੀਲ ਕਹਿ ਰਹੇ ਨੇ ਤਸੀਹੇ ਦਿੱਤੇ ਜਾ ਰਹੇ ਨੇ, ਥਰਡ ਡਿਗਰੀ ਕੀਤਾ ਜਾ ਰਿਹਾ। ਲਾਰੈਂਸ ਤੁਹਾਡਾ ਰਿੰਗ ਮਾਸਟਰ ਹੈ, ਤੁਹਾਡਾ ਗੈਂਗ ਹੈ, ਮਤਲਬ ਤੁਹਾਡਾ ਮਤਲਬ ਕਹਿ ਸਕਦੇ ਉਹ ਡੌਨ ਹੈ। ਲਾਰੈਂਸ ਤੋਂ ਬਗੈਰ ਤਾਂ ਤੁਸੀਂ ਕੰਮ ਕੀਤਾ ਹੀ ਨਹੀਂ ਹੈ। ਜੇ ਲਾਰੈਂਸ ਦੀ ਇਜਾਜ਼ਤ ਨਾ ਹੁੰਦੀ ਤਾਂ ਤੁਸੀਂ ਇਹ ਵਾਰਦਾਤ ਕਰ ਹੀ ਨਹੀਂ ਸੀ ਸਕਦੇ। ਸੋ ਲਾਰੈਂਸ ਦੀ ਜਿਹੜੀ ਭੂਮਿਕਾ ਹੈ ਉਹ ਕਿੱਥੇ ਖੜਦੀ ਹੈ, ਅਤੇ ਉਹਦੇ ਨਾਲ ਜੋ ਕੁਛ ਹੋ ਰਿਹਾ ਹੈ, ਜੋ ਉਹਦੇ ਵਕੀਲ ਕਹਿ ਰਹੇ ਨੇ ਵੀ ਤਸ਼ੱਦਦ ਹੋ ਗਈ, ਕੇਂਕੜੇ 'ਤੇ ਹਮਲਾ ਹੋ ਗਿਆ, ਇਹ ਚੀਜ਼ਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ? ਨਹੀਂ ਤਾਂ ਤੁਸੀਂ ਤੁਸੀਂ ਇਹ ਵਾਰਦਾਤ ਕਰਤੀ, ਸੁਣੋ ਤੁਸੀਂ ਨਹੀਂ ਤੁਸੀਂ ਇਹ ਵਾਰਦਾਤ ਕਰਤੀ ਅਤੇ ਉਹਦੇ ਲਾਰੈਂਸ ਦੀ ਪੁਲਿਸ ਰਿਮਾਂਡ ਦੇ ਵਿੱਚ ਹੁਣ ਕੁਟਾਈ ਹੋ ਰਹੀ ਹੈ, ਥਰਡ ਡਿਗਰੀ ਤੁਹਾਡੇ ਉਹਦੇ ਵਕੀਲ ਹੀ ਕਹਿ ਰਹੇ ਨੇ ਵੀ ਉਹਦੀ ਚੰਗੀ ਕਰ ਰਹੇ ਨੇ ਪੁਲਿਸ, ਅਤੇ ਉਹ ਪੁਲਿਸ ਤੋਂ ਡਰਦਾ ਵੀ ਸੀ ਪੰਜਾਬ ਅਤੇ ਚੰਡੀਗੜ੍ਹ ਪੁਲਿਸ ਤੋਂ, ਅਤੇ ਹੁਣ ਤੁਹਾਨੂੰ ਲੱਗਦਾ ਵੀ ਤੁਸੀਂ ਆਪਣੇ ਜਿਹੜਾ ਤੁਹਾਡਾ ਸਾਥੀ ਵੀਰ ਜੋ ਵੀ ਤੁਸੀਂ ਕਹਿ ਰਹੇ ਹੋ ਉਹਨੂੰ ਤੁਸੀਂ ਦਿੱਕਤ 'ਚ ਪਾਤਾ ਇਹ ਵਾਰਦਾਤ ਕਰਕੇ? ਉਹ ਤਾਂ ਇੱਥੇ ਬੈਠਾ ਸੀ ਜੇਲ੍ਹ 'ਚ, ਤੁਸੀਂ ਲੋਕ ਬਾਹਰ ਬੈਠੇ ਹੋ, ਤੁਹਾਨੂੰ ਕੋਈ ਇਸ ਦਾ ਡਰ ਨਹੀਂ? ਇਹ ਦੱਸੋ ਗੋਲਡੀ, ਜਿਹੜੇ ਪੁਲਿਸ ਵਾਲੇ ਆ ਨਾ ਰਿਤੇਸ਼ ਜੀ, ਜਿਹੜੇ ਮੇਨ ਬੰਦੇ ਤੁਸੀਂ, ਜਿਹੜੇ ਕੋਈ ਵੀ ਮੇਨ ਬੰਦੇ ਆਫਿਸਰ
ਇਹਨਾਂ ਨੂੰ ਕਹਿ ਲਓ ਜੀ ਗੁਰਦੁਆਰੇ ਚੜ੍ਹ ਕੇ ਸਹੁੰ ਖਾ ਲੈਣੇ ਵੀ ਸਿੱਧੂ ਨਿਰਦੋਸ਼ ਸੀਗਾ, ਵੀ ਸਿੱਧੂ ਨਜਾਇਜ਼ ਮਾਰਿਆ। ਸਭ ਪੁਲਿਸ ਨੂੰ ਤਾਂ ਸਭ ਗੱਲਾਂ ਪਤਾ ਹੀ ਹੈ ਨਾ ਹਿਰਦੇ ਜੀ, ਇਹ ਤਾਂ ਕੰਧ ਦੇ ਉਰਲੇ ਪਾਸੇ ਵੀ ਵੇਖਿਆ ਇਹਨਾਂ ਨੇ ਤੇ ਪਰਲੇ ਪਾਸੇ ਵੀ ਵੇਖਿਆ। ਆਮ ਬੰਦੇ ਤਾਂ ਬਹੁਤ ਘੱਟ ਐਂਗਲ ਵੇਖਦੇ ਆ, ਇਹਨਾਂ ਨੇ ਤਾਂ ਹਰੇਕ ਐਂਗਲ ਤੋਂ ਸਭ ਕੁਛ ਵੇਖਿਆ ਹੋਇਆ। ਕੋਈ ਚੰਡੀਗੜ੍ਹ ਦਾ ਜਾਂ ਮੋਹਾਲੀ ਦਾ ਕੋਈ ਚੰਗਾ ਆਫਿਸਰ ਜਿਹੜਾ ਪਰਸ ਤੇ ਜਾਣਦਾ ਹੋਊਗਾ ਉਹਨੂੰ ਆਫ ਦਾ ਰੈਕਡ ਪੁੱਛ ਲਿਓ ਕਿ ਸੱਚ ਸੱਚ ਗੱਲ ਦੱਸ। ਉਹਨਾਂ ਨੂੰ ਤਾਂ ਸਭ ਕੁਛ ਪਤਾ ਹਰਦੀ ਤੋਂ ਵੀ ਇਹਦੀਆਂ ਵੀ ਚੀਜ਼ਾਂ ਪਤਾ ਕੀ ਕਰਦਾ ਰਿਹਾ, ਇਹ ਸਾਡੀਆਂ ਵੀ ਚੰਗੀਆਂ ਮਾੜੀਆਂ ਚੀਜ਼ਾਂ ਪਤਾ, ਤੁਹਾਨੂੰ ਸਭ ਸਹੀ ਗੱਲ ਦੱਸ। ਠੀਕ ਹੈ, ਆਫ ਦਾ ਰੈਕਡ ਕਿਸੇ ਨੂੰ ਪੁੱਛ ਕੇ ਵੇਖੋ ਰਿਤੇਸ਼ ਜੀ, ਜਿਹੜੇ ਬੰਦੇ ਵਿੱਚ ਸੀਗੇ ਜਿਸ ਦਿਨ ਲੱਗ ਕੇ ਸੂਤਨ ਜਾਣੇ ਜਿੰਨਾ ਦਿਨ ਉਹਨਾਂ ਹੋਈਆਂ ਉਹਨਾਂ ਨੂੰ ਪਤਾ ਹੀ ਹੈ ਜਿਹੜੇ ਬੰਦਿਆਂ ਨੂੰ ਮੈਂ ਨਾਮ ਲਏ ਨਾ ਆਫ ਦਾ ਰੈਕਡ, ਉਹਨਾਂ ਨੂੰ ਪੁੱਛ ਕੇ ਵੇਖੋ ਕਿਵੇਂ ਮੁੱਕਰ ਜਾਣਗੇ ਜਿਹੜੀਆਂ ਚੀਜ਼ਾਂ ਉਹਨਾਂ ਨਾਲ ਹੋਈਆਂ ਸਾਡੇ ਨਾਲ ਨਹੀਂ ਹੋਈਆਂ। ਉਹਨਾਂ ਨੂੰ ਧਮਕੀਆਂ ਆਈਆਂ ਜੇ ਉਹਨਾਂ ਨੂੰ ਕਿਸੇ ਨੇ ਮਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਫੋਨ ਕਰਕੇ ਉਹ ਤੁਹਾਡੇ ਮੂਹਰੇ ਕਿਉਂ ਮੁੱਕਰਨਗੇ ਜੀ, ਸਾਨੂੰ ਨਹੀਂ ਕੱਢੀਆਂ ਤੇ ਕਿਹਦੇ ਕਹਿਣ ਤੇ ਕੱਢੀਆਂ, ਕਿੰਨਾ ਨੇ ਕੱਢੀਆਂ। ਗੋਲਡੀ ਮੇਰਾ ਇੱਕ ਸਵਾਲ ਹੈ ਕਿ ਕੋਈ ਐਵੇਂ ਪਿੱਛੇ ਫੋਨ ਕਰਦਾ, ਮੈਂ ਤੁਹਾਡੇ ਪਿੱਛੇ ਕਿਸੇ ਨੂੰ ਫੋਨ ਕਰਦਾ? ਠੀਕ ਹੈ ਜੀ, ਕੋਈ ਤੁਹਾਡੀਆਂ ਸਿਫਾਰਸ਼ਾਂ ਤੁਹਾਡੇ ਤੁਹਾਡੇ ਪਰਸਨਲ ਕੰਮਾਂ 'ਚ ਨਹੀਂ ਕਿਸੇ ਗੈਂਗਸਟਰ ਨੇ ਮਦਦ ਕਰਤੀ ਜੀ? ਨਹੀਂ ਤੁਸੀਂ ਨਾਵਿੰਦਰ ਜਿਹੜਾ ਮੁੰਡਾ ਲੁਧਿਆਣੇ ਵਾਲਾ ਮੁੰਡਾ ਜਿਹੜਾ ਨਾਵਿੰਦਰ ਜਿਹੜਾ ਸਿੰਗਰ ਹੈ ਉਹਦਾ ਗਾਣਾ ਆਇਆ ਸੀ ਉਹ ਵੱਖਰਾ ਸਵੈਗ ਹੈ ਨਾ ਬਾਦਸ਼ਾਹ ਨਾਲ, ਉਹ ਮੁੰਡਾ ਉਹਨੇ ਕੋਈ ਸਿੱਧੂ ਦੇ ਐਵੇਂ ਕਿਸੇ ਗਾਣੇ 'ਤੇ ਹੱਸ ਕੇ ਜੇ ਸਨੈਪਚੈਟ ਬਣਾ ਕੇ ਕੋਈ ਵੀਡੀਓ ਪਾ ਦਿੱਤੀ। ਠੀਕ ਹੈ ਜੀ, ਇਹ ਗੱਲ ਹੈਗੀ ਹੈ ਗੁਰਲਾਲ ਬਰਾੜ ਦੇ ਮਰਨ ਤੋਂ 6 ਦਿਨ ਬਾਅਦ। ਠੀਕ ਹੈ ਜੀ, ਕੋਈ ਵੀਡੀਓ ਇੱਦਾਂ ਹੀ ਕੋਈ ਮਜ਼ਾਕ 'ਚ ਬਣਾ ਕੇ ਪਾ ਦਿੱਤੀ, ਡੌਟ ਬਾਜ ਮਾਰਤੀ ਸਿੱਧੂ ਦੇ ਗਏ ਗਾਣੇ 'ਤੇ। ਉਹ 15 ਮਿੰਟਾਂ ਬਾਅਦ ਜੀ ਇਹਦਾ ਸੁਖਪ੍ਰੀਤ ਬੁੱਢੇ ਦਾ ਤੇ ਆਹ ਜੂਠ ਦਾ ਲੱਗੀ ਗੱਲ, ਇਹਨਾਂ ਦੇ ਫੋਨ ਆਉਣ ਲੱਗ ਗਏ ਵੀ ਸਨੈਪਚੈਟ ਡਿਲੀਟ ਕਰ, ਤੂੰ ਭਰਾ ਦੇ ਖਿਲਾਫ਼ ਸਨੈਪਚੈਟ ਕਿਵੇਂ ਪਾ ਦਿੱਤੀ, ਤੈਨੂੰ ਮਾਰ ਦੇਵੇਂ ਜੇ ਵੀਡੀਓ ਤੂੰ ਡਿਲੀਟ ਨਾ ਕੀਤੀ। ਉਹ 24 ਉਹ ਕਹਿੰਦਾ ਵੀਰ ਮੈਂ ਨਹੀਂ ਹੁਣ ਕਰਦਾ ਡਿਲੀਟ, ਵੀ ਪੈ ਗਈ 24 ਘੰਟਿਆਂ ਬਾਅਦ ਆਪੇ ਡਿਲੀਟ ਹੋ ਗਈ, ਉਹਨੇ ਡਿਲੀਟ ਨਹੀਂ ਕੀਤੀ ਹੈ। ਉਹ ਤੋਂ ਬਾਅਦ ਉਹਦੇ ਮਗਰ ਬੰਦੇ ਵੀ ਭੇਜਦੇ ਰਹੇ, ਉਹ ਚੰਡੀਗੜ੍ਹ ਕਿਸੇ ਟੈਟੂ ਆਰਟਿਸਟ ਕੋਲ ਬਾਅਦ 'ਚ ਟੈਟੂ ਬਣਵਾਉਣ ਗਿਆ, ਇਹਨਾਂ ਨੇ ਜੂਠਾ ਨੇ ਜਿਹਨਾਂ ਦਾ ਨਾਂ ਲਿਆ ਹੋਣੇ ਇਹਨਾਂ ਨੇ ਉਸ ਟੈਟੂ ਆਰਟਿਸਟ ਦੀ ਦੁਕਾਨ ਦਾ ਨੰਬਰ ਤੇ ਫੋਨ ਲਾ ਕੇ ਵੀ ਉਹਨੂੰ ਧਮਕੀ ਦਿੱਤੀ ਵੀ ਸਾਨੂੰ ਹੁਣ ਵੀ ਪਤਾ ਤੂੰ ਇੱਥੇ ਬੈਠਾ ਤੈਨੂੰ ਹਜੇ ਵੀ ਅਸੀਂ ਮਾਰ ਸਕਦੇ, ਮਾਰ ਕੇ ਮੰਗ ਲੈ ਜੇ ਤੂੰ ਜੇ ਬੁੱਕ। ਇੰਨਾ ਪਰਸਨਲੀ ਕੋਈ ਕਿਸੇ ਦੀ ਮਦਦ ਕਰ ਰਿਹਾ, ਇੰਨਾ ਉਹਦੇ ਨਾਲ ਪਰਸਨਲੀ ਚੱਲ ਰਿਹਾ ਰਿਤੇਸ਼ ਜੀ, ਹੋਰ ਯਾਰੀ ਦੋਸਤੀ ਤੇ ਕਿਸ ਨੂੰ ਤੁਸੀਂ ਉਹਨਾਂ ਲਿਖਤੀ ਦਾ ਕੋਈ ਹੈ ਨਹੀਂ, ਤੁਸੀਂ ਮੇਰਾ ਲਾਉਣਾ ਖਿਲਾ ਲਿਖਤੀ ਸਬੂਤ ਕੱਢ ਦਿਓ ਕੀ ਹੈ ਮੇਰੀ ਸਾਡੀ ਯਾਰੀ ਦੋਸਤੀ ਆ, ਮਰੀ ਮੁੱਕਰੇ ਉਹਦਾ ਕੋਈ ਇਲਾਜ ਹੀ ਨਹੀਂ ਨਾ ਰਿਤੇਸ਼ ਜੀ, ਪਰ ਜਿਹੜੀਆਂ ਚੀਜ਼ਾਂ ਸੱਚ ਨੇ ਉਹਦੇ ਸੱਚ ਹੀ ਨੇ ਨਾ, ਉਹ ਬਦਲ ਨਹੀਂ ਜਾਂਦੀਆਂ ਚੀਜ਼ ਲਿਖਤੀ। ਗੋਲਡੀ ਮੇਰਾ ਸਵਾਲ ਇਹ ਹੈ ਤੁਹਾਨੂੰ ਕਿ ਇਸ ਵਾਰਦਾਤ ਲਈ ਯਾਨੀ ਕਿ ਸਿੱਧੂ ਮੂਸੇਵਾਲਾ ਦੀ ਕਿਲਿੰਗ ਲਈ ਹਿੱਟ ਲਈ ਲਾਰੈਂਸ ਨੇ ਤੁਹਾਨੂੰ ਆਰਡਰ ਦਿੱਤਾ ਸੀ ਜਾਂ ਲਾਰੈਂਸ ਦੀ ਮਰਜ਼ੀ ਤੋਂ ਬਗੈਰ ਹੀ ਤੁਸੀਂ ਆਰਡਰ ਐਗਜ਼ੀਕਿਊਟ ਕਰਤਾ? ਲਾਰੈਂਸ ਤਾਂ ਤੁਹਾਡਾ ਗੈਂਗ ਦਾ ਲੀਡਰ ਹੈ ਜੀ, ਆਰਡਰ ਦੇਣ ਦੀ ਕੀ ਲੋੜ ਸੀ, ਕੋਈ ਮੈਨੂੰ ਕਾਰਨ ਨਹੀਂ ਦੇਖਦੇ ਸੀ ਕਿਤੇ ਬਾਈ, ਮੇਰਾ ਵੀ ਗੁਰਲਾਲ ਬਰਾੜ ਮੇਰਾ ਪਹਿਲਾ ਭਰਾ ਸੀ ਨਾ, ਚੱਲ ਵਿੱਕੀ ਦਾ ਸਾਡਾ ਸਾਂਝਾ, ਗੁਰਲਾਲ ਮੈਨੂੰ ਮੇਰਾ ਤਾਂ ਸਗਾ ਸੀ, ਮੇਰਾ ਖੂਨ ਸੀ, ਮੈਨੂੰ ਕੋਈ ਲਾਰੈਂਸ ਤੋਂ ਕੋਈ ਗੱਲ ਕਹਿਣ ਦੀ ਉਹਦੀ ਮੈਨੂੰ ਲੋੜ ਥੋੜ੍ਹੀ ਸੀ, ਕੋਈ ਸਾਡਾ ਸਾਂਝਾ ਕੰਮ ਸੀ, ਜਿੰਨਾ ਲਾਰੈਂਸ ਦਾ ਸੀ ਉਨਾ ਹੀ ਮੇਰਾ ਸੀ, ਮੇਰਾ ਵੀ ਭਰਾ ਮਰਿਆ ਉਹਦੇ 'ਚ ਇਹਦਾ ਰੋਲ ਆਉਂਦਾ ਸੀ। ਨਹੀਂ ਗੁਰਲਾਲ ਵਾਲੇ ਕੇਸ ਦੇ ਵਿੱਚ ਤੁਸੀਂ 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 ਅਫਸਾਨਾ ਦੁੱਖ ਸੁੱਖ ਤੇ ਸਾਥੀ ਆ ਸੀ, ਅਸੀਂ ਗੈਂਗਸਟਰ ਗੁੰਗਸਟਰ ਦਾ ਹੁਣ ਲੱਗਣ ਲੱਗ ਗਿਆ ਜੀ ਨਾਮ ਮੁੜੇ, ਅਸੀਂ ਤਾਂ ਬਹੁਤ ਨਿੱਕੇ ਨਿੱਕੇ ਹੁੰਦੇ ਤੇ ਇੱਕ ਦੂਜੇ ਨੂੰ ਵਰਤਦੇ ਆ ਜੀ, ਤੇ ਜਿੰਨਾ ਚਿਕਰ ਮਰਦੇ ਨਹੀਂ ਆਈ ਮਰਦੇ ਰਵਾਂਗੇ, ਠੀਕ ਹੈ ਜਿੰਨਾ ਮਰਜ਼ੀ ਮਾੜਾ ਸੁਭਾਅ ਜੀ। ਨਹੀਂ ਤੁਸੀਂ ਜ਼ਿਕਰ ਕੀਤਾ ਦੇਣ ਦੀ ਜਾਂ ਕੁਛ ਕੋਈ ਗਲਤ ਕੰਮ ਵਾਸਤੇ ਕਿਸੇ ਨੂੰ ਦੱਸਣਾ ਪੈਂਦਾ ਹੁੰਦਾ ਜਾਂ ਕੋਈ ਕੰਮ ਹੋਵੇ ਜਿਹੜਾ ਕੋਈ ਪਤਾ ਹੀ ਨਹੀਂ ਸਾਨੂੰ ਆਊਟ ਆਫ ਵੇ ਆ, ਇਹ ਤਾਂ ਜੀ ਅੰਨਿਆਂ ਨੂੰ ਦਿਖੀ ਜਾਂਦਾ ਸੀ ਇਹ ਕੰਮ ਹੋਣਾ, ਠੀਕ ਹੈ ਜੀ ਤੁਹਾਨੂੰ ਵੀ ਪਤਾ ਹੀ ਸੀ ਇੱਕ ਨਾ ਇੱਕ ਦਿਨ ਇਹ ਕੰਮ ਹੋਣਾ, ਹਰੇਕ ਅਫਸਰ ਨੂੰ ਪਤਾ ਸੀ ਇੱਕ ਦਿਨ ਇੱਕ ਦਿਨ ਇਹ ਕੰਮ ਹੋਣਾ, ਜਿਹੜੇ ਉਹਦੇ ਲੱਛਣ ਸੀ। ਉੱਠਣੀ ਬਹਿਣੀ ਰਿਤੇਸ਼ ਜੀ, ਇਹਦੀ ਉੱਠਣੀ ਬਹਿਣੀ, ਇਹਦੀ ਤੁਰਨੀ ਫਿਰਨੀ, ਇਹਦੀ ਬੋਲ ਪਾਣੀ ਵੀ ਪਤਾ ਲੱਗ ਜਾਂਦਾ ਸੀ ਇਹਦੇ ਦਿਮਾਗ 'ਚ ਕੀ ਚੱਲ ਰਿਹਾ, ਕੋਈ ਵੀ ਸਮਝਦਾਰ ਬੰਦਿਆਂ ਲਈ ਜਾਂ ਸਮਾਜਿਕ ਬੰਦਿਆਂ ਲਈ ਗੱਲਾਂ ਬਾਤਾਂ ਜਾਂ ਲੱਛਣ ਨਹੀਂ ਨਾ ਸੀਗੇ, ਕੋਈ ਇੱਕ ਵੀ ਇਹ 'ਚ ਕੋਈ ਗੁਣ ਹੁੰਦਾ ਨਾ ਸਮਾਜਿਕ, ਠੀਕ ਹੈ ਜੀ, ਤਾਂ ਹੋ ਸਕਦਾ ਸੀ ਕਿਤੇ ਇਗਨੋਰ ਵੀ ਕੀਤੀ ਜਾ ਸਕਦੀ ਸੀ ਜੀ ਗੱਲਾਂ, ਪਰ ਉਹ ਵੀ ਪਹਿਲਾਂ ਪੁਰਾਣੀਆਂ ਗੱਲਾਂ ਕਿਸੇ ਹੱਦ ਤੱਕ ਸੀਗੀਆਂ, ਠੀਕ ਹੈ। ਹੁਣ ਜਿਹੜੀਆਂ ਇਹਨੂੰ ਲੋਕ ਇਹਦੀਆਂ ਮੜੀਆਂ ਬਣਾ ਬਣਾ ਮੱਥੇ ਟੇਕ ਕੇ ਜਾਂਦੇ ਆ, ਮੱਥੇ ਹੀ ਹੌਲੇ ਹੋ ਗਏ ਜੀ, ਤੁਸੀਂ ਗੁਰੂ ਸਾਹਿਬ ਵਰਗੇ ਨਾਲ ਰਲਾਉਣ ਲੱਗ ਗਏ ਇਹਨਾਂ ਨੂੰ, ਜਿਹੜੇ ਬੰਦਿਆਂ ਨੇ ਸਿੱਖ ਕੌਮ ਵਾਸਤੇ ਡੱਕਾ ਡਿੱਗੀ ਤੋੜਿਆ ਕਦੇ, ਜਿਹੜੇ ਉਮਰਾਂ ਨੰਗਲਾਂ ਨੇ ਨਾਲ ਸਟੇਜਾਂ ਦੇ ਨੱਚਦੇ ਰਹੇ ਆ, ਹੈ ਜਿਹੜੇ ਰਾਹੁਲ ਗਾਂਧੀ ਹੋਣਾਂ ਦੇ ਸੋਨੀਆ ਗਾਂਧੀ ਹੋਣਾਂ ਦੇ ਪੈਰੀ ਹੱਥ ਲਾਉਂਦੇ ਰਹੇ ਆ, ਸੱਤ ਭਿੰਡਰਾਂ ਵਾਲੀਆਂ ਟੈਟੂ ਵਾਲੀਆਂ ਬਾਹਾਂ ਨਾਲ, ਹੈ ਉਹਨਾਂ ਦੀਆਂ ਮੜੀਆਂ ਬਣਾ ਦਿੱਤੀਆਂ ਦੱਸੋ, ਲੋਕਾਂ ਦੇ ਹੈਰਾਨ ਆ ਜੀ ਕਿੱਡੀ ਭੇਟ ਚੱਲ ਪਈ। ਚਲੋ ਗੋਲਡੀ ਗੋਲਡੀ ਇਹ ਦੱਸੋ ਵੀ ਜਦੋਂ ਵੀ ਕੋਈ ਵੀ ਵੱਡਾ ਗੈਂਗ ਕੋਈ ਵਾਰਦਾਤ ਕਰਦਾ, ਐਡੀ ਵੱਡੀ ਜਦੋਂ ਵਾਰਦਾਤ ਹੁੰਦੀ ਹੈ, ਐਡਾ ਵੱਡਾ ਸਿਤਾਰਾ ਮਾਰਿਆ, ਮੈਨੂੰ ਲੱਗਦਾ ਵੀ ਪਿਛਲੇ 20-25-30-35 ਸਾਲਾਂ 'ਚ ਐਡਾ ਵੱਡਾ ਸਟਾਰ ਕੋਈ ਨਹੀਂ ਮਾਰਿਆ ਗਿਆ, ਤੁਸੀਂ ਉਹਦੀ ਜ਼ਿੰਮੇਵਾਰੀ ਕਬੂਲੀ, ਤੁਸੀਂ ਉਹ ਵਾਰਦਾਤ ਨੂੰ ਅੰਜਾਮ ਦਿੱਤਾ,
ਇਹ ਬਹੁਤ ਵੱਡੀ ਘਟਨਾ ਹੈ, ਬਹੁਤ ਵੱਡੀ ਵਾਰਦਾਤ ਹੈ, ਲੇਕਿਨ ਇਹਦੇ ਪਿੱਛੇ ਪੈਸਾ ਨਾ ਚੜਿਆ ਹੋਵੇ ਤੁਹਾਨੂੰ ਇਹ ਤਾਂ ਸੰਭਵ ਹੀ ਨਹੀਂ ਲੱਗਦਾ। ਤੁਹਾਨੂੰ 20, 25, 30, 40, 50 ਕਰੋੜ ਕੁਛ ਤਾਂ ਚੜਿਆ ਹੋਏਗਾ, ਕਿਤੋਂ ਚੜਿਆ ਹੋਏਗਾ? ਤੁਸੀਂ ਕੀ ਦਾਅਵਾ ਕਰ ਸਕਦੇ ਹੋ ਵੀ ਤੁਹਾਨੂੰ ਢੇਲਾ ਨਹੀਂ ਚੜਿਆ ਤੇ ਤੁਸੀਂ ਵਾਕਈ ਆਪਣੀ ਰੰਜਿਸ਼ਾਂ ਪੁਗਾਈਆਂ ਦੁਸ਼ਮਣੀਆਂ? ਨਹੀਂ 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 ਗੋਲਡੀ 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 ਮੈਂ ਦੱਸਦਾ ਨਾ ਮੈਂ ਦੱਸਦਾ ਮੈਂ ਮੈਂ ਨਹੀਂ ਤੁਸੀਂ ਤੁਸੀਂ ਇਸ ਇੰਟਰਵਿਊ ਦੇ ਵਿੱਚ ਹੀ ਤੁਸੀਂ ਇਸ ਇੰਟਰਵਿਊ ਦੇ ਵਿੱਚ ਹੀ ਨਹੀਂ ਨਹੀਂ ਤੁਸੀਂ ਇਸੀ ਇੰਟਰਵਿਊ ਦੇ ਵਿੱਚ ਬੋਲਿਆ ਵੀ ਜਿਹੜੇ ਕੁਛ ਐਸੇ ਮਿਊਜ਼ਿਕ ਕੰਪਨੀਆਂ, ਤੁਸੀਂ ਇੱਕ ਮੁੰਡੇ ਦਾ ਨਾਂ ਵੀ ਲਿਆ, ਮੈਂ ਉਹ ਬਥੇਰੇ ਬੰਦੇ ਸੀ ਜਿਨ੍ਹਾਂ ਨੇ ਸਿੱਧੂ ਮੂਸੇਵਾਲੇ ਦੇ ਨਾਲ ਸ਼ੁਰੂਆਤੀ ਫੇਜ਼ ਦੇ ਵਿੱਚ ਕੰਟਰੈਕਟ ਕੀਤੇ। ਉਹ ਚੰਗੇ ਕੰਟਰੈਕਟ ਨਹੀਂ ਸੀ, ਉਹ ਘਾਟੇ ਦਾ ਸੌਦਾ ਸੀ। ਸਿੱਧੂ ਮੂਸੇਵਾਲਾ ਉਹਨਾਂ ਤੋਂ ਵੱਖ ਹੋ ਗਿਆ, ਬਿਜ਼ਨਸ ਦਾ ਇਹਨੂੰ ਵੀ ਲੌਸ ਹੋ ਰਿਹਾ ਸੀ ਅਤੇ ਬਾਅਦ ਦੇ ਵਿੱਚ ਉਹਨਾਂ ਵੀ ਰੰਜਿਸ਼ ਰਹੀ ਹੋ ਸਕਦੀ ਹੈ।